ਚੱਲ ਪਿਆ ਚੱਲ ਪਿਆ। ਹਾਂ ਭਾਈ, ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਲਾਕੇ 'ਚ ਇੱਕ ਨਾ ਓਪਰਾ ਜਿਹਾ ਬੰਦਾ ਤੁਰਿਆ ਫਿਰਦਾ, ਉਹ ਕਹਿੰਦਾ ਮੇਰੀ ਚਿੜੀ ਗਵਾਚ ਗਈ। ਜੇ ਕਿਸੇ ਨੂੰ ਚਿੜੀ ਦੀ ਖਬਰਸਾਰ ਮਿਲੇ ਭਾਈ, ਇੱਥੇ ਇਤਲਾਹ ਕਰੇ ਸਾਡੇ ਕੋਲੇ, ਉਹਨੂੰ ਇਨਾਮ ਦੇ ਵਿੱਚ ਸ਼ਾਬਾਸ਼ ਦਿੱਤੀ ਜਾਊਗੀ। ਜ਼ਮੀਨ ਜੱਟ ਦੀ ਮਾਂ ਹੁੰਦੀ ਹੈ, ਤਾਂ ਆਪਣੀ ਮਾਂ ਨੂੰ ਕਿਹੜੇ ਪਿਓ ਦੇ ਆਸਰੇ ਛੱਡ ਕੇ ਗਿਆ ਸੀ ਕੈਨੇਡਾ? ਸਾਡੀ ਐਂਟਰੀ ਕੋੜੇ ਤੇ ਹੁੰਦੀ ਹੈ, ਸਾਡੀ ਜੀਪ ਤੇ ਹੁੰਦੀ ਹੈ, ਸਾਡੀ ਬੰਬੂ ਗਾਰਡ ਤੇ ਹੁੰਦੀ ਹੈ। ਸਾਲਾਂ ਨੇ ਮੇਰੀ ਬੇਲਣੇ ਦੀ ਕਰਤੀ, ਸਿੱਖ ਲਾ ਬਿਕਰਮ ਸਿੰਘ, ਸਾਰੀ ਉਮਰ ਇਹੀ ਕੰਮ ਆਉਣਾ। ਮੰਮਾ ਮੰਮਾ ਲਿਸਨ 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 ਨਹੀਂ ਘਰ ਚ ਪੰਜਾਬੀ ਬੋਲਿਆ ਕਰੋ ਪੁੱਤ। ਬਾਪੂ ਜੀ, ਲਵੀ ਇੱਥੇ ਜੰਮਿਆ, ਉਹਨੇ ਇੱਥੇ ਹੀ ਰਹਿਣਾ, ਇਹਨੂੰ ਪੰਜਾਬੀ ਨਹੀਂ ਇੰਗਲਿਸ਼ ਬੋਲਣ ਦੋ। ਚੋਰੀ ਕਰਦਿਆਂ ਨੂੰ ਦਾਰੂ ਵਾਸਤੇ ਪੈਸੇ ਲੱਭਦਾ ਸੀ, ਰਾਤ ਬੰਦੇ ਵੱਧ ਗਏ ਸੀ ਯਾਰ। ਕੁਛ ਸੋਚਿਆ ਕੰਮ ਬਾਰੇ? ਯਾਰ ਰਾਤ ਸੋਚਣ ਹੀ ਲੱਗੇ ਸੀ, ਬਸ ਸੋਚਦੇ ਸੋਚਦੇ ਸੈੱਟ ਹੋ ਗਏ। ਮੈਂ ਪੰਜਾਬ ਜਿਹੋ ਜਿਹਾ ਛੱਡ ਕੇ ਆਇਆ ਸੀ, ਪੰਜਾਬ ਬਿਲਕੁਲ ਓਹੋ ਜਿਹਾ ਹੀ ਹੈ। ਆਪਾਂ ਸਾਰੇ ਚੱਲਦੇ ਆ ਪੰਜਾਬ ਇੱਕ ਮਹੀਨੇ ਲਈ, ਤੇ ਜੇ ਪੰਜਾਬ ਉਦਾਂ ਦਾ ਰਿਹਾ ਜਿੱਦਾਂ ਦਾ ਤੁਸੀਂ ਸੋਚ ਰਹੇ ਹੋ, ਮੈਂ ਤੁਹਾਡੀ ਹਰ ਗੱਲ ਮੰਨੂਗੀ। ਪਰ ਜੇ ਨਹੀਂ ਰਿਹਾ ਤਾਂ ਤੁਹਾਨੂੰ ਮੇਰੀ ਹਰ ਗੱਲ ਮੰਨਣੀ ਪੈਣੀ ਹੈ। ਲੱਗੀ ਸ਼ਰਤ। ਜਿੰਨੂ ਕਾ ਪਾਪਾ ਕੌਣ ਛਮੀਆਂ ਕਾ ਫੋਨਵਾ ਤੋ ਨਾ ਹੈ ਨਾ ਫੋਨ ਵਿੱਚ ਛਮੀਆਂ ਸਮਝ ਕਰ ਉਠਾ ਰਹੀ ਨਹੀਂ, ਜ਼ਿੰਦਗੀ ਝਗੜਾ ਤੇ ਕਾ ਢੋਲ ਬਨ ਗਈ ਤੋ ਹਮ ਕੌਣ ਜੋ ਖੁਸ਼ਬਾਨੀ। ਤੂੰ ਮੈਨੂੰ ਲੈਣ ਕਿਉਂ ਨਹੀਂ ਆਇਆ? ਪਿਛਲੇ 15 ਸਾਲਾਂ ਤੋਂ ਤੁਸੀਂ ਲੰਡੂ ਜੇ ਪੈਗ ਲਾ ਕੇ ਮੈਨੂੰ ਰੋਜ਼ ਫੋਨ ਕਰਦੇ ਸੀ, ਆਉਂਦੇ ਹੈ ਨਹੀਂ ਸੀ। ਐਤਕੀ ਮੈਂ ਜਦੋਂ ਤੈਨੂੰ ਫੋਨ ਕੀਤਾ ਤੜਕਾ ਸੀ ਉੱਥੇ, ਮੇਰੀ ਪੀਤੀ ਹੋਈ ਨਹੀਂ ਸੀ। ਇੱਥੇ ਤਾਂ ਸ਼ਾਮ ਸੀ ਜੀ, ਫਿਰ ਮੈਂ ਪੀ ਲਈ ਹੋਣੀ। ਹੈਲੋ ਕਮਰੀਆ, ਅੱਜ ਸਵੇਰੇ ਸਵੇਰੇ ਗੱਡੀ ਧੋਈ ਜਾਣਾ? ਨਹੀਂ, ਗੱਡੀ ਨੂੰ ਪਾਣੀ ਦੇ ਰਿਹਾ, ਕੀ ਪਤਾ ਵੱਡੀ ਹੋ ਜਾਏ। ਇਹ ਪੰਜਾਬੀ ਕੁਝ ਜ਼ਿਆਦਾ ਨਹੀਂ ਮੌੜ ਹੋ ਗਏ? ਉੱਥੇ ਆਪਣੇ ਕੋਲੋਂ ਗੱਡੀ ਦੀਆਂ ਕਿਸ਼ਤਾਂ ਨਹੀਂ ਦੇਈ ਹੁੰਦੀਆਂ, ਇੱਥੇ ਗੱਡੀ ਨਾਲ ਕੱਟਾ ਬਣੀ ਫਿਰਦੇ ਆ। ਨਾ ਨਾ, ਗੱਡੀ ਨਾਲ ਕੱਟਾ ਨਹੀਂ, ਕੱਟੇ ਨਾਲ ਗੱਡੀ ਬਣੀ ਹੋਈ ਹੈ। ਹਾਈਵੇ ਕੱਢ ਰਹੇ ਆ ਜੀ ਤੁਹਾਡੀ ਜ਼ਮੀਨ ਚ। ਐ ਕਿਵੇਂ ਨਿਕਲ ਜੂ ਤੇਰਾ ਹਾਈਵੇ ਮੇਰੀ ਜ਼ਮੀਨ ਚੋਂ? ਇਹ ਦੋਨੇ ਪਾਸੇ ਕਿੰਨੀ ਕੁ ਬਚੂ ਜੀ ਜ਼ਮੀਨ? 3 ਫੁੱਟ ਇੱਧਰ, 3 ਫੁੱਟ ਇੱਧਰ। ਚਲੋ ਗਮਲੇ ਰੱਖਣ ਜੋਗੀ ਤਾਂ ਬਚ ਗਈ ਜੀ। ਗਮਲੇ ਕੁਛ ਬੰਦੇ ਗਲਤ ਹੋਣ ਨਾਲ ਸਾਰਾ ਪੰਜਾਬ ਗਲਤ ਨਹੀਂ ਹੋ ਸਕਦਾ, ਤੇ ਕੁਛ ਬੰਦੇ ਸਹੀ ਹੋਣ ਨਾਲ ਸਾਰਾ ਪੰਜਾਬ ਵੀ ਸਹੀ ਨਹੀਂ ਹੋ ਸਕਦਾ ਬਾਪੂ ਜੀ। ਜੁੱਤੀ ਝਾੜ ਕੇ ਚੜੀ ਮੁਟਿਆਰੇ ਨੀ ਗੱਡੀਆਂ ਛੱਕੀ ਨੇ ਜੱਟ ਦੇ। ਮਿੱਟੀ ਤਾਂ ਮੇਰੀ ਜੁੱਤੀ ਨਾਲ ਵੀ ਬਹੁਤ ਲੱਗੀ ਆ ਝਾੜਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਮਰਿਤ ਮਾਨ। ਉਮੀਦ ਆ ਕਿ ਤੁਹਾਨੂੰ ਆਟੇ ਦੀ ਚਿੜੀ ਦਾ ਟ੍ਰੇਲਰ ਬਹੁਤ ਪਸੰਦ ਆਇਆ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਬਸਕ੍ਰਾਈਬ ਕਰੋ ਜੀ ਲੋਕ ਟੋਂਡਾ ਆਫੀਸ਼ੀਅਲ ਯੂਟਿਊਬ ਚ